ਸਿਆਲਾਂ ਦੇ ਵਿੱਚ ਮਾੜੀ ਮੋਟੀ ਖੰਘ ਜ਼ੁਕਾਮ ਸਦਾ ਹੀ ਹੁੰਦਾ ਰਹਿੰਦਾ ਤੇ ਇਸ ਵਾਰੀ ਕੈਨੇਡਾ ਦੇ ਵਿੱਚ ਲੋਕਾਂ ਨੂੰ ਖੰਘ ਗਲਾ ਖਰਾਬ ਜ਼ੁਕਾਮ ਹੋਇਆ ਤੇ ਇਹ ਬਹੁਤ ਜ਼ਿਆਦਾ ਹੋਇਆ। ਇੰਨਾ ਜ਼ਿਆਦਾ ਹੋਇਆ ਕਿ ਹਸਪਤਾਲਾਂ ਦੇ ਵਿੱਚ ਬਿਪਤਾ ਪਈ ਆ। ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ। ਹਸਪਤਾਲਾਂ ਦੇ ਵਿੱਚ ਇੱਕ ਕਮਰੇ ਦੇ ਵਿੱਚ ਦੋ ਬੈੱਡ ਲਾ ਕੇ ਸਾਰਨਾ ਪੈ ਰਿਹਾ। ਲੋਕ ਹਾਲਵੇ ਦੇ ਵਿੱਚ ਬੈਠੇ। ਇਕੱਲੇ ਕੈਨੇਡਾ ਦੇ ਵਿੱਚ ਨਹੀਂ, ਅਮਰੀਕਾ 'ਚ ਵੀ ਬਹੁਤ ਕੁਛ ਹੋਇਆ। ਲੋਕ ਮਤਲਬ ਕਮਰੇ 'ਚ ਜਗ੍ਹਾ ਨਹੀਂ ਮਿਲਦੀ, ਹਾਲਵੇ 'ਚ ਬੈੱਡ ਲਾ ਦਿੰਦੇ, ਬੈੱਡ ਨਹੀਂ ਮਿਲਦਾ, ਕੁਰਸੀ 'ਤੇ ਬੈਠ ਜਾਂਦੇ। ਅਤੇ ਹੁਣ ਲੋਕਾਂ ਨੂੰ ਕੁਰਸੀਆਂ ਵੀ ਨਹੀਂ ਮਿਲ ਰਹੀਆਂ ਅਤੇ ਉਹ ਖੜ੍ਹੇ ਹੋ ਕੇ ਟਾਈਮ ਕੱਟਦੇ ਆ ਅਤੇ ਆਪਣੀ ਵਾਰੀ ਦੀ ਉਡੀਕ ਕਰਦੇ ਆ। ਮਸਲਾ ਕੀ ਆ, ਹੋਇਆ ਕੀ ਆ, ਇਹ ਇੰਨੀ ਲੰਬੀ ਖੰਘ ਕਿਉਂ ਚਲੇਗੀ ਜਾਂ ਇਨਫੈਕਸ਼ਨ ਕਿਉਂ ਇੱਥੇ ਤੱਕ ਚਲੇਗੀ ਕਿ ਜਿਹੜੀ ਨਹੀਂ ਜਾਣੀ ਚਾਹੀਦੀ ਸੀ। ਮਾਹਰ ਇਹ ਦੱਸਦੇ ਆ ਕਿ ਪਿਛਲੇ ਸਮੇਂ ਦੇ ਵਿੱਚ ਸੋਸ਼ਲ ਡਿਸਟੈਂਸਿੰਗ ਦਾ ਬਹੁਤ ਖਿਆਲ ਰੱਖਿਆ ਗਿਆ। ਲੋਕ ਕਰੋਨਾ ਵਾਇਰਸ ਤੋਂ ਡਰਦੇ ਇੱਕ ਦੂਜੇ ਦੇ ਨੇੜੇ ਹੀ ਨਹੀਂ ਆਏ। ਲੋਕਾਂ ਨੂੰ ਡਰ ਲੱਗਾ ਰਿਹਾ ਵੀ ਕਿਤੇ ਸਾਨੂੰ ਕਰੋਨਾ ਨਾ ਹੋ ਜਾਵੇ, ਅਤੇ ਉਹ ਕਿਉਂ ਨੇੜੇ ਨਹੀਂ ਆਏ ਅਤੇ ਉਹਨਾਂ ਦੀ ਇਨਫੈਕਸ਼ਨ ਨਹੀਂ ਹੋਈ। ਖਾਸ ਕਰ ਜਿਹੜੀ ਰੈਸਪੀਰੇਟਰੀ ਇਨਫੈਕਸ਼ਨ ਸੀ, ਸਾਹ ਦੀ ਇਨਫੈਕਸ਼ਨ ਸੀ, ਜਿਹਦੇ ਵਿੱਚ ਖੰਘ ਜ਼ੁਕਾਮ ਆਉਂਦਾ ਆ। ਹੁਣ ਇਸ ਵੇਲੇ ਜਿਹੜਾ ਇਹਨਾਂ ਦਾ ਸਰਵੇਲੈਂਸ ਸ਼ੋ ਕਰਦੀ ਆ ਕਿ ਜਿਹੜਾ ਲੋਅਰ ਅਤੇ ਅੱਪਰ ਰੈਸਪੀਰੇਟਰੀ ਟਰੈਕ ਦੀ ਇਨਫੈਕਸ਼ਨ ਆ ਉਹ ਐਵਰੇਜ ਤੋਂ ਕਾਫੀ ਜ਼ਿਆਦਾ ਇਸ ਵਾਰੀ ਰਹੀ ਹੈ। ਕਈ ਥਾਵਾਂ 'ਤੇ, ਔਰ ਇਕੱਲੇ ਇਹ ਕੈਨੇਡਾ ਦੇ ਵਿੱਚ ਨਹੀਂ, ਇਹ ਅਮਰੀਕਾ ਦੇ ਵਿੱਚ ਵੀ ਇਸੇ ਤਰ੍ਹਾਂ ਰਿਹਾ, ਇਹ ਯੂਕੇ ਦੇ ਵਿੱਚ ਵੀ ਆਹੀ ਕੁਛ ਹੋਇਆ। ਇਹਦੇ ਪਿੱਛੇ ਹੁਣ ਸਾਰੇ ਸਾਇੰਟਿਸਟ ਇਹ ਲੱਭ ਰਹੇ ਵੀ ਵਜ੍ਹਾ ਕੀ ਆ, ਹੋਇਆ ਕੀ ਸੀ। ਅਤੇ ਵਜ੍ਹਾ ਇਹੀ ਦੱਸੀ ਆ ਉਹਨਾਂ ਨੇ ਕਿ 2 ਸਾਲ ਤੁਹਾਨੂੰ ਇਨਫੈਕਸ਼ਨ ਹੋਈ ਨਹੀਂ, ਤੁਸੀਂ ਡਰਦੇ ਅੰਦਰ ਵੜੇ ਰਹੇ, ਅਤੇ ਹੁਣ ਜਦੋਂ ਬਾਹਰ ਨਿਕਲੇ ਆ ਅਤੇ ਸਰੀਰ ਉਹਦੇ ਸਹਿਣ ਦੇ ਯੋਗ ਨਹੀਂ ਰਿਹਾ। ਇਹਦੀ ਜਿਹੜੀ ਇਮਿਊਨਿਟੀ ਸੀ ਉਹਦੇ ਪ੍ਰਤੀ ਉਹ ਬਣੀ ਨਹੀਂ, ਅਤੇ ਹੁਣ ਇਹ ਜਿੱਥੇ ਬੰਦੇ ਨੂੰ ਹਫ਼ਤੇ 10 ਦਿਨ ਦੇ ਵਿੱਚ ਉਹ ਠੀਕ ਹੋ ਜਾਂਦਾ ਸੀ, ਹੁਣ ਉਹਨੂੰ ਕਈ ਵਾਰੀ ਮਹੀਨੇ ਤੋਂ ਵੀ ਜ਼ਿਆਦਾ ਸਮਾਂ ਲੱਗ ਰਿਹਾ ਸਿਰਫ ਅਤੇ ਸਿਰਫ ਇਸ ਖੰਘ ਤੋਂ ਬਾਹਰ ਨਿਕਲਣ ਦੇ ਲਈ। ਔਰ ਇਹ ਸਾਰੇ ਦੇਸ਼ਾਂ ਦੇ ਵਿੱਚ ਐਸੇ ਤਰੀਕੇ ਦੇ ਨਾਲ ਇਹ ਚੀਜ਼ ਵਾਪਰ ਰਹੀ ਹੈ। ਜਿਹੜੀਆਂ ਇਨਫੈਕਸ਼ਨਸ ਨੇ ਇਹ ਇਮਿਊਨਿਟੀ ਜਿਹੜੀ ਇਹਦੇ ਖਿਲਾਫ ਐਕਸਪਰਟ ਇਹ ਕਹਿ ਰਹੇ ਆ ਕਿ ਇਹ ਇਮਿਊਨਿਟੀ ਡਿਵੈਲਪ ਹੋਣੀ ਚਾਹੀਦੀ ਸੀ ਕਿ ਜਿਹੜੀ 3 ਹਫ਼ਤੇ ਤੋਂ ਜ਼ਿਆਦਾ ਖੰਘ ਤੁਹਾਡੀ ਰਹਿ ਰਹੀ ਹੈ, ਇਹਦੀ ਇਨਵੈਸਟੀਗੇਟ ਕਰੋ, ਇਹਦੇ ਬਾਰੇ ਪਤਾ ਕਰੋ, ਅਤੇ ਇਹ ਅੱਗਿਓਂ ਲੰਗਸ ਦੀ ਸੀਰੀਅਸ ਬਿਮਾਰੀ ਹੋ ਸਕਦੀ ਹੈ। ਦੂਜੀ ਗੱਲ ਇਸ ਮਾਮਲੇ ਦੇ ਵਿੱਚ ਇਹ ਕਹਿ ਰਹੇ ਆ ਕਿ ਐਂਟੀਬਾਇਓਟਿਕ ਵੀ ਜਿਹੜੀ ਇਹਦੇ ਵਿੱਚ ਕੰਮ ਨਹੀਂ ਕਰ ਰਹੀ, ਕਿ ਬਹੁਤ ਸਾਰੇ ਪੇਸ਼ੈਂਟ ਜਿਨ੍ਹਾਂ ਨੂੰ ਇਹ ਕਫ ਹੋਈ ਆ ਜਾਂ ਕਾਮਨ ਕੋਲਡ ਆ, ਉਹ ਬਿਨਾਂ ਕਿਸੇ ਮੈਡੀਕਲ ਅਟੈਂਸ਼ਨ ਤੋਂ ਠੀਕ ਠਾਕ ਹੋ ਜਾਂਦੇ ਆ। ਬੋਡੀ ਆਪਣੇ ਆਪ ਉਹਨੂੰ ਠੀਕ ਠਾਕ ਕਰ ਦਿੰਦੀ ਆ। ਜਿਹੜੀ ਰਿਕਮੈਂਡਡ ਡੋਜ਼ ਆ ਕਿ ਟਾਈਲਨੋਲ ਜਿਹੜੀ ਤੁਸੀਂ ਲੈ ਲਓ, ਅਸਿਟਾਮਿਨੋਫਿਨ, ਅਤੇ ਉਹਦੇ ਨਾਲ ਟੈਂਪਰੇਚਰ ਕੰਟਰੋਲ ਰਹੂਗਾ, ਅਤੇ ਆਪਣੇ ਆਪ ਨੂੰ ਜਿਹੜਾ ਆਰਾਮ ਕਰੋ, ਥੋੜ੍ਹਾ ਜਿਹਾ ਨਿੱਘ ਦੇ ਵਿੱਚ ਰਹੋ, ਜ਼ਿਆਦਾ ਫਲੂਇਡ ਲਓ, ਇਹਦੇ ਨਾਲ ਹੀ ਬਹੁਤੇ ਪੇਸ਼ੈਂਟਸ ਨੇ ਠੀਕ ਠਾਕ ਹੋ ਜਾਣਾ। ਪਰ ਕਿਉਂਕਿ ਵਾਇਰਸ ਆ, ਵਾਇਰਸ ਇਨਫੈਕਸ਼ਨ ਦੇ ਵਿੱਚ ਐਂਟੀਬਾਇਓਟਿਕ ਕੰਮ ਨਹੀਂ ਕਰ ਰਹੀਆਂ। ਐਂਟੀਬਾਇਓਟਿਕਸ ਜਿਹੜੀਆਂ ਨੇ ਉਹ ਜਿਹੜੀ ਬੈਕਟੀਰੀਅਲ ਇਨਫੈਕਸ਼ਨ ਆ ਉਸ ਮਾਮਲੇ ਦੇ ਵਿੱਚ ਤਾਂ ਕੰਮ ਕਰ ਸਕਦੀਆਂ, ਪਰ ਵਾਇਰਲ ਇਨਫੈਕਸ਼ਨ ਦੇ ਵਿੱਚ ਐਂਟੀਬਾਇਓਟਿਕ ਕੰਮ ਨਹੀਂ ਕਰ ਰਹੀਆਂ। ਫਾਰਮਾਸਿਸਟ ਜਿਹੜੇ ਆ ਉਹ ਵੀ, ਉਹਨਾਂ ਦੀ ਵੀ ਸਲਾਹ ਲਈ ਜਾ ਸਕਦੀ ਆ। ਉਹਨਾਂ ਕੋਲੋਂ ਵੀ ਜਿਹੜੀ ਇਹ ਕਫ ਖਾਸ ਕਰਕੇ ਜਿਹੜੀ ਪਰਸਿਸਟੈਂਟ ਆ, ਲੰਬਾ ਸਮਾਂ ਰਹਿ ਰਹੀ ਆ ਔਰ ਲਗਾਤਾਰ ਖਰਾਬ ਹੋ ਰਹੀ ਆ, ਜਾਂ ਤੁਹਾਨੂੰ ਜਿਹੜੀ ਸਾਹ ਦੇ ਵਿੱਚ ਲੈਣ ਦੇ ਵਿੱਚ ਦਿੱਕਤ ਆ ਰਹੀ ਆ, ਚੈਸਟ ਪੇਨ ਹੋ ਰਹੀ ਆ, ਜਾਂ ਕੋਈ ਹੋਰ ਇਹਦੇ ਨਾਲ ਸਿੰਪਟਮ ਹੈਗੇ ਆ, ਤਾਂ ਤੁਹਾਨੂੰ ਉੱਥੇ ਜਾ ਕੇ ਜਿਹੜਾ ਦੇਖਣਾ ਚਾਹੀਦਾ ਹੈ, ਡਾਕਟਰ ਦੀ ਹੈਲਪ ਲੈਣੀ ਚਾਹੀਦੀ ਆ। ਪਰ ਕਾਰਨ ਇਹਦਾ ਇਹੀ ਦੱਸਿਆ ਜਾ ਰਿਹਾ ਕਿ ਕਿਉਂਕਿ 2 ਸਾਲ ਕੋਈ ਬਾਹਰ ਨਹੀਂ ਨਿਕਲਿਆ, ਇਨਫੈਕਸ਼ਨ ਹੋਈ ਨਹੀਂ, ਹੁਣ ਜਦੋਂ ਨਿਕਲਿਆ ਤਾਂ ਇਹ ਇਨਫੈਕਸ਼ਨ ਇੱਕਦਮ ਇੰਨੀ ਜ਼ਿਆਦਾ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।